दुनिया के नक्शे ते झात मारियो, उत्थे एक छोटा जा मुल्क दिसेगा पोलैंड। बर्फ सारे पासे दिसदी ते फिर उसे दे अंदर 350 साल जे पिछा चलिए, कुराकाओ एक थां सी जिथे पता जे की हुंदा सी। उत्थे दो हिस्सों विच ओ शहर वंडिया पिया सी। एक सी रजे पुज्जियां दा हिस्सा, यानी सारे ओ सन जिहड़े अमीर अखवाउंदे सन, अपने आप नूं उच्चा अखवाउंदे सन। ते एक दूजा पासा सी नदी दे दूजा पासा, जिथे गरीब लोड़वंद लोग वसदे सन। उत्थे ते एक वार जो उस समय दे कह लो, आपां अज दी दिहाड़ी दे जे गल करना चाहुंदे आ मिलाउण लई, तां ओह मेयर जिस तरीके दे उस थां दे ओह होए, हालांकि इह शब्द नहीं सी उदों वरत्या जांदा। कमाल देखो कि उन्हां फैसला लिया कि एक पाड़ आखर क्यों, इंसान ने सिर्फ एक पैसे दी ही कमी है, या उन्ना पढ़ नहीं सके, उन्ना लिख नहीं सके, पर हां तो इंसान ही। तो फिर एक दूजे दियां जिंदगियां विच झात मारन दा एक वख ढंग लभीए। पता जे वो ढंग की सी, एक पुल बना दिंदे आ जिथे मीलां लंबा सफ़र करके जाना दूजे पासे, सिर्फ इस कारण कि उत्थे एक पासे रजे पुजे ने, एक पासे गरीब ने, क्यों ना एक पुल बना दिता जावे, एक दूजे दियां जिंदगियां चो कुछ सिखिया भी जा सकता है, झात भी मारी जा सकती। सो पुल बनन दियां तैयारियां हो गई। पुल भी इस तरीके दा सी कि जिथे शुरुआती समय बड़ा खूबसूरत पौड़ियां, ते फिर विचकार जिवें पुल हुंदा जे। खूबसूरती दे चक्कर विच पैसे बहुत लग गए। पुल तां तैयार हो गया, हुण इह सोचिया गया कि बई इन्ना खर्चा आखिर असीं कढ़ांगे किवें। पता जे फिर की कीता गया, सारे उत्थे जिन्ने भी बैठे सन, मुलाजम सरकारी भी बह गए ते उत्थे अफसर भी बह गए कि भाई ये हुण खर्चा किवें कढ़ीए। पुल तां बनाया सी इक दूजे दियां जिंदगियां च झात मारन लई, हुण सारे बैठे करिए तां की करिए। अखीर एक ने इदां सलाह दित्ती, भई क्यों ना टैक्स ला दिता जावे, सारा पैसा रिकवर हो जाना। इक्को दम सारिया ने ना कर दिती, बाकिया ने ओ कमला है वो तो अगे ही गरीब ने, रोटी जोगे पैसे नहीं, टैक्स कितों देंगे। सो ये गल रद्द हो गई। पर फिर होर जरिया ही की सी, फिर अखीर किसी ने सलाह दिती, भई चलो टैक्स इदा करते हैं सिर्फ अमीरां तो ही लै लैने, गरीबां तो लैंदे नहीं, तो चलो रज्जे पुज्जे तो टैक्स देण योग ने वो दे देंगे, तो फिर साडा घट्टो घट्ट जिहड़ा 2 साल या 10 होणगा सी वह 10 साल विच पूरा हो जाएगा, कोई गल नहीं, पर घट्टो घट्ट असी इंसानियत जिंदा कर सकांगे। चलो जी, ये रल मिल के मता पास हो गया कि ठीक है जी, रज्जे पुज्जे ही टैक्स देंगे। हुण गल उठी कि भई किवें पछाणांगे रज्जे पुज्जे। अद्धे जने तां खिड़खिड़ा के हस पए, लो जी ये भी मुश्किल है, रज्जे पुज्जियां नूं लभना भी कोई मुश्किल हुंदा। भई कपड़े देखांगे, टौर देखांगे, थोड़ी जी गर्दन आकड़ी वेखांगे ते टैक्स तरा लवांगे। विच इक जो बहुत ज़्यादा रज्जिया पुज्जिया नहीं सी उत्थे शामिल सी विचकारले मेल दा, कहण लगा इन्ना भी निरादर ना करो, तुसी तां इह सोचदे हो कि गरीब है कि अणख तां नहीं मार लई, अणख तां है ना, सिर्फ पैसे दी कमी है, पर उन्हां दे कोल इह सोच लैणा कि इन्ने भी ढंग दे कपड़े नहीं, इक भी नहीं कि जिहड़े ओह साफ सुथरे पा के लंघ सकणगे, इह संभव नहीं। इह गल नहीं कि असीं जे इह सोचदे हां कि गरीब होण नाल सिर वी चुकणा गुनाह है, गलत, ये नहीं होना चाहिदा, ये तो ठीक नहीं। फिर बैठे एक दिन, 2 दिन, 3 दिन, समझ ना आवे कि फिर असी किस तरीके लभांगे, क्योंकि सारे रज्जे पुज्जे भी इको जी पोशाक नहीं पाणगे, कदे वह भी ढिले ढाले कपड़े पा के निकल गए
ਕਿਤੇ ਗਰੀਬ ਦੇ ਚੱਕਰ 'ਚ ਹੀ ਨਾ ਲੰਘ ਜਾਣ, ਉਹਨਾਂ ਨੂੰ ਕੁਛ ਲਿਆ ਹੀ ਨਾ ਜਾਵੇ, ਕੀ ਕੀਤਾ ਜਾਏ। ਜਦੋਂ ਕਈ ਜਣਿਆਂ ਨੇ ਘੋਖਿਆ ਤਾਂ ਬੜੀ ਮਜ਼ੇਦਾਰ ਇੱਕ ਚੀਜ਼ ਦਿਸੀ ਕਿ ਭਈ ਜਿਹੜੇ ਗਰੀਬ ਨੇ ਕੱਪੜੇ ਤਾਂ ਕਦੇ ਕਦਾਈ ਫਿਰ ਉਹਨਾਂ ਦੇ ਠੀਕ ਲੱਗਦੇ ਨੇ, ਪਰ ਇਹ ਵੇਖਣ ਵਿੱਚ ਆਇਆ ਕਿ ਇੱਕ ਵੀ ਗਰੀਬ ਪੈਰੀਂ ਬੂਟ ਨਹੀਂ ਸੀ ਪਾ ਰਿਹਾ। ਕਿਸੇ ਕਿਸੇ ਦੇ ਪੈਰੀਂ ਚੱਪਲਾਂ ਸਨ ਘਸੀਆਂ ਹੋਈਆਂ, ਕਿਸੇ ਨੇ ਕੁਝ ਨਾ ਕੁਝ ਬੰਨ ਕੇ ਗੱਤਿਆਂ ਵਰਗੀਆਂ ਚੀਜ਼ਾਂ ਬੰਨੀਆਂ ਹੋਈਆਂ ਸਨ, ਯਾਨੀ ਕੁਝ ਨਾ ਕੁਝ ਹੋਰ ਢੰਗ ਅਪਣਾਏ ਸਨ, ਅਤੇ ਬਹੁਤੇ ਤਾਂ ਨੰਗੇ ਪੈਰੀਂ ਸਨ। ਕਮਾਲ ਇਹ ਸੀ ਕਿ ਕਿਸੇ ਇੱਕ ਦੇ ਵੀ ਬੂਟ ਨਹੀਂ ਦਿਸੇ, ਅਤੇ ਇੱਧਰ ਰੱਜੇ ਪੁੱਜਿਆਂ ਨੇ ਆਪਣੀ ਟੌਰ ਕੱਢਣੀ ਸੀ, ਉਹਨਾਂ ਨੇ ਪੂਰੀ ਟਿਸ਼ ਕੱਢੀ ਅਤੇ ਫਿਰ ਪੂਰੇ ਬੂਟ ਲਿਸ਼ਕਵੇਂ ਪਾ ਕੇ ਨਿਕਲੇ। ਸੋ ਉਹਨਾਂ ਨੇ ਕੀ ਫੈਸਲਾ ਕੀਤਾ ਕਿ ਅਸੀਂ ਹੁਣ ਪੁੱਛਣਾ ਨਹੀਂ, ਉਹ ਤਾਂ ਬੇਅਦਬੀ ਜੇ ਕਿਸੇ ਦੀ ਬੇਕਦਰੀ ਹੈ, ਆਪਾਂ ਕਹਾਂਗੇ ਜਿਸ ਦੇ ਪਏ ਬੂਟ ਦੇਖ ਲਏ ਉਹਨੂੰ ਟੈਕਸ ਦੇ ਕੇ ਜਾਣਾ ਪੈਣਾ। ਲਓ ਜੀ ਐਲਾਨ ਹੋ ਗਿਆ ਭਈ ਪੈਰੀਂ ਲਿਸ਼ਕਦੇ ਬੂਟ, ਟੈਕਸ ਦਿਓ ਅਤੇ ਪੁੱਲ ਲੰਘ ਜਾਓ। ਦੋਨੋਂ ਪਾਸੇ ਚਾਅ ਸੀ ਇੱਕ ਦੂਜੇ ਦੀਆਂ ਜ਼ਿੰਦਗੀਆਂ 'ਚ ਝਾਤ ਮਾਰਨ ਦਾ। ਜਿੱਥੇ ਰੱਜੇ ਪੁੱਜੇ ਨੱਕ 'ਤੇ ਰੁਮਾਲ ਰੱਖ ਕੇ ਕਦੇ ਉੱਧਰੋਂ ਦੀ ਝਾਕਦੇ ਵੀ ਨਹੀਂ ਸਨ, ਅੱਜ ਵਿਖਾਉਣ ਚੱਲੇ ਆਪਣੇ ਬੱਚਿਆਂ ਨੂੰ, ਆਓ ਦਿਖਾਈਏ ਅਸੀਂ ਕੀ ਕੁਝ ਹਾਸਲ ਕਰ ਲਿਆ, ਅਸੀਂ ਕਿਵੇਂ ਉੱਚੇ ਹੋ ਗਏ, ਅਸੀਂ ਦੂਜਿਆਂ ਤੋਂ ਉਤਾਂਹ ਵਾਂ, ਅਸੀਂ ਰੱਬ ਦੇ ਨੇੜੇ ਹਾਂ। ਅਤੇ ਦੂਜੇ ਪਾਸੇ ਇੱਕ ਚਾਹ ਸੀ ਗਰੀਬਾਂ ਨੂੰ ਵੀ, ਵੇਖੀਏ ਤਾਂ ਸਹੀ ਕਿ ਪੈਸਾ ਬੰਦੇ ਨੂੰ ਕੀ ਤਬਦੀਲੀ ਲਿਆ ਕੇ ਕਿਸ ਤਰੀਕੇ ਦਾ ਬਣਾ ਦਿੰਦਾ, ਜਹਾਤਾਂ ਮਾਰੀਏ। ਸੋ ਇਹ ਸੋਚ ਸੀ ਦੋਨਾਂ ਦੇ ਵਿੱਚ ਜਿਸ ਨੇ ਉਸ ਪੁੱਲ ਦੇ ਉੱਤੇ ਚੜ੍ਹਨ ਦਾ ਚਾਹ ਦੁੱਗਣਾ ਕੀਤਾ ਹੋਇਆ ਸੀ। ਕਮਾਲ ਦੀ ਗੱਲ ਦੱਸਾਂ ਕਿ ਜਿਸ ਤਰੀਕੇ ਦੀ ਸੋਚ ਉਹਨਾਂ ਨੇ ਪਾਲੀ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਟੈਕਸ ਇੱਥੇ ਦਵਾਉਣਾ ਹੈ, ਉਹ ਟੈਕਸ ਵਾਲੀ ਗੱਲ ਫੇਲ ਹੋ ਗਈ। ਭਲਾ ਬੁੱਝ ਕੇ ਵੇਖੋ ਕਿਉਂ, ਸ਼ਾਇਦ ਤੁਹਾਨੂੰ ਵੀ ਓਨਾ ਹੀ ਔਖਾ ਜਾਪੇ ਜਿੰਨਾ ਮੈਨੂੰ ਲੱਗਿਆ ਸੀ। ਮੈਂ ਬਹੁਤ ਸਾਰੇ ਕਾਰਨ ਲੱਭੇ, ਮੈਂ ਲੱਭ ਨਹੀਂ ਸਕੀ ਸਾਂ, ਪਰ ਜਦੋਂ ਅਸਲ ਘਟਨਾ 'ਚ ਝਾਤ ਮਾਰਿਆ ਸੱਚਮੁੱਚ ਬਹੁਤ ਕੁਛ ਸੋਚਣ 'ਤੇ ਮਜਬੂਰ ਕਰ ਦਿੰਦਾ। ਪਤਾ ਜੇ ਕੀ ਹੋਇਆ, ਪੁੱਲ ਖੁੱਲ੍ਹੇ ਸਨ, ਦੋਨੋਂ ਪਾਸੇ ਪੁੱਲ ਦਾ ਹਿੱਸੇ ਖੁੱਲ੍ਹੇ ਸਨ, ਅਤੇ ਉਸ ਦਿਨ ਇੱਕ ਅਜੀਬ ਨਜ਼ਾਰਾ ਵੇਖਿਆ ਗਿਆ। ਪਤਾ ਜੇ ਕੀ, ਰੱਜੇ ਪੁੱਜਿਆਂ ਦੇ ਪੈਰੀਂ ਬੂਟ ਨਹੀਂ ਸਨ। ਲੱਗਿਆ ਨਾ ਅਜੀਬ, ਬੂਟਾਂ ਤੋਂ ਬਗੈਰ ਪੂਰੀ ਟਿਸ਼ ਕੱਢੀ ਹੋਈ, ਪਰ ਸਿਰਫ ਕਾਰਨ ਇਹ ਕਿ ਅਸੀਂ ਟੈਕਸ ਤੋਂ ਬਚਣਾ, ਅਸੀਂ ਨੰਗੇ ਪੈਰ ਲੰਘ ਜਾਵਾਂਗੇ, ਪਰ ਟੈਕਸ ਤੋਂ ਕਿਸੇ ਵੀ ਹਾਲ ਵਿੱਚ ਅਸੀਂ ਬਚਣਾ, ਟੈਕਸ ਨਹੀਂ ਦੇਣਾ। ਅਤੇ ਦੂਜੇ ਪਾਸੇ ਝਾਤ ਮਾਰਿਓ, ਮੰਗਵੇਂ ਭਾਵੇਂ ਘਸੇ ਹੋਏ ਬੂਟ ਹੀ ਸਹੀ। ਗਰੀਬਾਂ ਦੇ ਪੈਰੀਂ ਉਹ ਪਹਿਲਾ ਦਿਨ ਸੀ ਜਦੋਂ ਬੂਟ ਦਿਸੇ। ਕਾਰਨ ਪਤਾ ਜੇ ਕੀ ਸੀ, ਅਸੀਂ ਚੱਲੇ ਹਾਂ ਰੱਜੇ ਪੁੱਜਿਆਂ ਵੱਲ, ਅਸੀਂ ਆਪਣੀ ਹੀਨ ਭਾਵਨਾ ਲੈ ਕੇ ਨਹੀਂ ਜਾਣੀ, ਉਹ ਵੀ ਸਾਡੇ ਵੱਲ ਮਾੜੀਆਂ ਨਜ਼ਰਾਂ ਨਾਲ ਨਾ ਤੱਕਣ, ਜਾਂ ਸਾਡੇ ਪੈਰਾਂ ਵੱਲ ਵੇਖ ਕੇ ਨੱਕ ਮੂੰਹ ਨਾ ਸਿਕੋੜਨ। ਅਸੀਂ ਆਪਣੀ ਅਣਖ ਦੇ ਨਾਲ ਜਾਣਾ ਚਾਹੁੰਦੇ ਹਾਂ ਕੀ ਹੋਇਆ ਜੇ ਪੈਸੇ ਘੱਟ ਨੇ, ਪਰ ਅਣਖ ਤਾਂ ਹੈ ਨਾ। ਅਸੀਂ ਲੰਘਾਂਗੇ ਟੌਰ ਨਾਲ, ਪਰ ਲੰਘਾਂਗੇ ਬੂਟ ਪਾ ਕੇ, ਇਹ ਦਿਖਾਉਣ ਲਈ ਕਿ ਅਸੀਂ ਟੈਕਸ ਦੇ ਸਕਦੇ ਹਾਂ। ਮੰਨ ਲਿਆ ਪੈਸੇ ਘੱਟ ਨੇ, ਪਰ ਦਿਲੋਂ ਬਹੁਤ ਅਮੀਰ ਹਾਂ, ਅਸੀਂ ਟੈਕਸ ਦੇ ਸਕਦੇ ਹਾਂ। ਅਤੇ ਅਸੀਂ ਰੱਜੇ ਪੁੱਜਿਆਂ ਵਿੱਚ ਜਾ ਕੇ ਉਹਨਾਂ ਨੂੰ ਵੀ ਇਹ ਨਹੀਂ ਦਿਖਾਉਣਾ ਚਾਹੁੰਦੇ, ਕਿਤੇ ਉਹਨਾਂ ਨੂੰ ਲੱਗੇ ਕੌਣ ਨੇ ਜਿਹੜੇ ਸਾਡੇ ਵਿੱਚ ਆ ਚੁੱਕੇ ਨੇ। ਇਹ ਟੈਕਸ ਜਮ੍ਹਾਂ ਤਾਂ ਹੋਇਆ, ਪਰ ਸਾਰੇ ਦਾ ਸਾਰਾ ਟੈਕਸ ਗਰੀਬਾਂ ਵੱਲੋਂ ਭਰਿਆ ਸੀ। ਇੱਕ ਵੀ, ਧਿਆਨ ਕਰਿਓ, ਇੱਕ ਵੀ ਰੱਜਾ ਪੁੱਜਾ ਨਹੀਂ ਸੀ ਜਿਹੜਾ ਬੂਟ ਪਾ ਕੇ ਲੰਘਿਆ ਹੋਇਆ। ਤਾਂ ਇਹ ਦਰਜ ਕੀਤੀ ਗਈ ਗੱਲ ਅੱਜ ਵੀ ਪਈ, ਜੇ ਗਏ ਨਾ ਕਦੇ ਪੋਲੈਂਡ ਵੱਲ ਜ਼ਰੂਰ ਜਾਇਓ, ਉਹਨਾਂ ਦੇ ਅੱਜ ਵੀ ਜੋ ਮੇਅਰ ਦੇ ਦਫ਼ਤਰ ਹੋਣਗੇ ਉਹਨਾਂ ਵਿੱਚ ਜਾ ਕੇ ਵੇਖ ਸਕਦੇ ਹੋ। ਇਹ ਲਿਖਿਆ ਹੋਇਆ ਕਿ ਰੱਜੇ ਪੁੱਜੇ ਕਿਵੇਂ ਪੈਸਿਆਂ ਦੇ ਨਾਲ ਜੱਫਾ ਪਾ ਕੇ ਬਹਿ ਜਾਂਦੇ ਨੇ, ਸੰਕੀਰਨ ਸੋਚ ਦੇ ਮਾਲਕ ਹੋ ਜਾਂਦੇ ਨੇ,
ਕਿਵੇਂ ਹੋਰ ਤੇ ਹੋਰ ਦੇ ਲਾਲਚ ਵਿੱਚ ਦਫਨ ਹੋ ਜਾਂਦੇ ਨੇ। ਮੈਂ ਜਮ੍ਹਾਂ ਹੀ ਕਰੀ ਜਾਣਾ, ਕੱਢ ਨਾ ਲਵਾਂ। ਪਰ ਜੇ ਅਸਲ ਦਿਲ ਦੇਖਣਾ ਹੋਏ ਤਾਂ ਉਹਨਾਂ ਦਾ ਦੇਖਿਓ ਜਿਨ੍ਹਾਂ ਕੋਲ ਘੱਟ ਜੇ ਪਰ ਫਿਰ ਵੀ ਦੇ ਸਕਣ ਲਈ ਖੁੱਲ੍ਹੇ ਰੱਖੇ ਨੇ ਦਿਲ। ਦਿਲੋਂ ਅਮੀਰ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਕੋਲ ਪੈਸਾ ਘੱਟ ਵੀ ਹੋਵੇ, ਪਰ ਉਹ ਕਿਸ ਤਰੀਕੇ ਅਣਖ ਬਰਕਰਾਰ ਰੱਖਦੇ ਜੋ ਉਹਨਾਂ ਨੇ ਪੈਸੇ ਭਰਵਾਏ। ਵਾਕਈ ਉਹ ਸਾਰੇ ਸਮੇਂ ਨੇ ਇੱਕ ਅੱਜ ਦੇ ਦਿਨ ਤੱਕ ਵੀ ਜੋ ਇਤਿਹਾਸ ਸਾਂਭ ਕੇ ਰੱਖਿਆ ਸਹੀ ਜੇ, ਪਰ ਸਾਡੇ ਅੰਦਰ ਕੁਝ ਨਾ ਕੁਝ ਵਾਪਰ ਜ਼ਰੂਰ ਜਾਂਦਾ ਜੇ ਜਦੋਂ ਪੈਸਿਆਂ ਨੂੰ ਇਕੱਠੇ ਕਰਨ ਦਾ 99 ਦਾ ਗੇੜ ਸ਼ੁਰੂ ਹੁੰਦਾ ਜੇ। ਉਹਦੇ ਵਿੱਚ ਕਿਤੇ ਅਸੀਂ ਉਹੀ ਗਰੀਬੀ ਵਾਲੀ ਅਣਖ ਤਾਂ ਨਹੀਂ ਚੱਬ ਰਹੇ? ਧਿਆਨ ਰੱਖਿਓ।